खूबी वाकफ हो अल्लाह पाक सारे भरावां नूं खुश रखे जिथे भी वीडियो वेखदे हो लाइक भी करदे हो कमेंट्स भी करदे हो शेयर भी करदे हो। वार है अज एतवार तारीख बनदी है जनवरी दी पहले महीने दी 31 तारीख 2021 पहला महीना आखिरी तारीख महीने दी 31 वार एतवार जिला तहसील गुजरात पिंड सारो की फजाल बड़ा जल मरूफ जाना मजा ने तीन मजा कहता वेगियां ने त्रै मजा ने जिहड़ियां वीडियो चलानियां ने अगली गलबात जिहड़ी उह वीडियो विचों देखो पूछ लैंदे आ फिर दरा देना जिला तहसील गुजरात पिंड सारो की फजाल बड़ा जल मरूफ जाना आओ जी जाना साहब अगली गलबात जिहड़ी इंशाल्लाह उहदे कोल डंगरां दे उत्ते जाके पूछ लैंदे आ जी। सलाम अलैकुम। वालेकुम सलाम। हां जी जाना साहब ठीक ठाक जी। सब ती पहला पाई गिला भी है ते लांबा भी है ਮਾਜ ਕਿਸ ਤਰ੍ਹਾਂ ਕਿਉਂ ਵੇਚੀ ਮੈਂ ਤੈਨੂੰ ਵੀਡੀਓ ਦੇ ਵਿੱਚ ਕਿਹਾ ਭਰਾ ਵੀ ਸੁਣਦੇ ਨੇ ਪੇ ਕਿ ਉਹਦੀ ਤਸਵੀਰ ਵੀ ਨਾ ਸੈਂਡ ਕਰੀ ਕਿਹਾ ਨਾ ਜਾ ਜਾ ਤੇ ਫਿਰ ਉਹ ਜਨਾਬ ਬੰਦੇ ਡੇਰੇ ਉੱਤੇ ਆ ਗਏ ਨੇ ਮਾਜ ਕਾੜੇ ਮੰਡੀ ਦੇ ਜਨਾਬ ਗਈ ਦੇ ਸੀਮਾ ਨਾ ਹੈ ਵਸੀਮ ਉਹ ਸੀਮਾ ਯਾਰ ਹੁਣ ਉਹ ਭਰਾ ਉਹਦੇ ਨਸੀਬ ਕਰੇ ਜਿੱਥੇ ਵੀ ਲੈ ਗਿਆ ਉਹਨਾਂ ਦਾ ਵਸੀਮ ਨਾ ਹੈ ਬੰਦੇ ਦਾ ਜਨਾਬ ਵਪਾਰੀ ਹੈ ਵਪਾਰੀ ਸਾਰੇ ਨੂੰ ਜਾਣਦੇ ਉਹਨਾਂ ਮਾਜ ਡੇਰੇ ਉੱਤੇ ਗੱਡੀ ਲੈਣ ਦੀ ਹੈ ਅਸੀਂ ਡੇਰੇ ਵੀ ਕੋਈ ਨਹੀਂ ਸਾ ਮਾਜ ਜਨਾਬ ਲੈ ਗਏ ਨੇ ਬਾਬੇ ਤੋਂ लेकिन जेड़े ओ वसीम भरा दे नाल दे जेड़े होर भी मेरे भरा है जिन्हां नूं आख्या ओ उन्हां दा हुण की हाल है उन्हां दा जनाब माजरत कर लैंदे आ फिर माज काड़े मंडी दे जे किसे लानी होई उत्थे टुर जा माज आम बकरी दी माज हुण जेड़ी आथू निकल गई है ना कुआड़े टुर गई है उन्हें फिर हुण किसे भरा ने जे लैनी है ते उन्हें होर रंग विच देनी है मैं तुहानूं दस रहा माज अपनी आप बनाओ माज बोले बिच बोले बिच ठीक है मगर बच्चा की सू ए मंगलवार दी सुई दे मगर कटी है बहुत बार सुई दे ठीक है मगर कटी है के चवाई सू टाइम दी ए देखो दूध भक्ती तो ना बोले विच भी हो के ना 10 किलो 10 किलो ठीक है बोले विच भी हो के 10 किलो सुआ पहला नहीं दूजा सुआ दूजा ठीक हो गया की मंगदे हो जा बिस्मिल्लाह करो हां जी एदा जी साहब 2,85,000 रुपया मंगदे 2,85,000 रुपया बोले विच हो के 10 किलो मगर कटी सुआ दूजा लिया जी अगे माज नंबर दो जी सुई है दूजे ने ਉਹ ਵੀ ਪਹਿਲਾਂ ਨੇ ਠੀਕ ਹੈ ਲਿਆਓ ਜੀ ਅਗੇ ਮਾਏ ਨੰਬਰ ਅਗੇ ਆ ਗਈ 2 ਪਹਿਲਾਂ ਛੋਟੀ ਹੈ ਇਹ ਵੀ ਪਹਿਲਾਂ ਨੇ ਜਨਾਬ ਵੈਰੀ ਗੁੱਡ ਮੂੰਹ ਦੀ 4-6-2 ਇਹ ਜਨਾਬ 6 ਦੇ ਮੂੰਹ 6 ਦੇ ਮਾਸ਼ਾਅੱਲਾ ਜੀ ਸੋਹਣੀ ਇੱਕ ਰੰਗੀ ਹੈ ਜਨਾਬ ਸੋਹਣੀ ਛੋਟੀ ਹੈ ਸੋਹਣੀ ਛੋਟੀ ਹੈ ਤੇ ਥਾਨ ਤੇ ਫਿਰ ਬਣਨਾ ਚਵਾਈ ਨਾਲ ਜਾ ਜਾ ਕਿਉਂ ਜੀ ਜਿੱਥੇ ਜਿੱਥੇ ਲੱਗੇ ਆ ਸੁਣਾ ਲੱਗਿਆ ਸੋਹਣਾ ਸੀ ਜੀ ਕਰ ਮਾਰਕਰ ਨਾਲ ਲਾਇਆ ਜੇ ਇੰਨੇ ਗੱਲ ਹੁਣ ਅਸੀਂ ਆਖੀ ਕਨਾਲ ਕਨਾਲ ਦੀ ਗਿੱਠੀ ਤੇ ਹੋ ਗਲਤ ਤੇ ਗੱਲ ਠੀਕ ਹੈ ਮਾਰੀਏ ਗਿੱਠਾਂ ਤੇ ਡੇਢ ਗਿੱਠ ਵੀ ਨਹੀਂ ਬਣਦੀ ਅਸੀਂ ਤੇ ਕਨਾਲ ਕਨਾਲ ਭਰਾ ਕਰਦੇ ਨੇ ਗੱਲ ਤੇ ਨਾ ਅਗਲੀ ਗੱਲਬਾਤ ਜਿਹੜੀ ਛੋਟੀ ਦਾ ਮੂੰਹ ਪੱਟ ਕੇ ਵਖਾਣਾ ਯਾਵਰ ਗੱਲ ਤੇ ਹੈ
ਮੂੰਹ ਚ ਛਿੱਗੀ ਜਾ ਰਸ ਪਾਇਆ ਨਾ ਵੇਖੀ ਨਾ ਹਾਂ ਛਿੱਗੀ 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 ਠੀਕ ਹੋ ਗਿਆ ਕਿੰਨਾ ਕੁ ਦਿਹਾੜਾ ਕੱਢਦੀ ਹੈ ਦਿਹਾੜੇ ਜਨਾਬ 4-5 ਲੈ ਜਾਂਦੀ ਠੀਕ ਹੋ ਗਿਆ ਬੜੀ ਚੰਗੀ ਝੋਟੀ ਹੈ ਜੀ ਸਾਹਿਬ ਇਹ ਸੋਹਣੀ ਜੀ ਗੱਲ ਸੁਣਾਣੀ ਹੈ ਜੀ ਜਿਕਣ ਦੀ ਝੋਟੀ ਤੇਰੀ ਸੋਹਣੀ ਹੈ ਨਾਈ ਹੈ ਜੀ ਇਹ ਹਾਜੀ ਸਾਹਿਬ ਫਾਈਨਲ ਜਿਹੜੀ ਤੇ 2,95,000 ਦੀ ਦੇ ਰਹਾ 2,95,000 ਯਾਨੀ ਕਿ 5,000 ਘੱਟ 3,00,000 ਵਿੱਚ ਇਹੀ ਬਣਦਾ ਨਾ ਜੀ ਇਹ ਬਣਦਾ ਠੀਕ ਹੈ ਇੱਕ ਵਾਰੀ ਮੂੰਹ ਵੀ ਵਹਾਈ ਥਾਣਵੇਂ ਦਾ ਛੜੇ ਵਹਾਂਦੇ ਰਵਿਆ ਕਰੋ ਸ਼ਕਲ ਮਾਜ ਦੀ ਤੇ ਜਿਹੜਾ ਨਾ ਪੁੱਠਾ ਇਹ ਵੀ ਜ਼ਰੂਰ ਵਹਾਇਆ ਕਰੋ ਛੜਾ ਇਹ ਨਹੀਂ ਹੁੰਦਾ ਕਿ ਲਿਬਾਸ ਵਹਾਓ ਅੱਗੇ ਆ ਗਈ ਜੀ ਮਾਜ ਨੰਬਰ 3 ਪਹਿਲਣ ਥਾਣੇ ਦੇ ਵੀ ਸੋਹਣੇ ਨਹੀਂ ਬਾਈ ਵਿੱਥਾਂ ਤੇ ਵਿਰਲਾ ਤੇ ਸਾਡੇ ਕੋਲ ਜਨਾਬ 2 ਘੰਟੇ ਡੇਢ ਹੋਇਆ ਤੇ ਸੂਈ ਨੂੰ ਉਹ ਤੇ ਦਿਸਦੀ ਆ ਵੀ ਭਰਾ ਵੇਖ ਵੀ ਲਈਏ ਸੌ ਸੀਲ ਹੋ ਜੀ ਕੱਟੀ ਸੁ ਕੱਟਾ ਕੱਟੀ ਵੀ ਬਾ ਸੋਹਣੀ ਮੂੰਹ ਵੀ ਲੰਮਾ ਕੱਟੀ ਦਾ ਹੈ ਮੈਂ ਮੁੜਿਆ ਕੱਟੀ ਹੈ ਅੱਛਾ ਮੂੰਹ ਦੀ ਕੀ ਹੈ ਜਵਾਨ ਹੈ ਨਹੀਂ ਇਹ ਮੂੰਹ ਜੱਸ ਪਾਹੀ ਆ ਵਰ ਚੌਗੀ ਹੈ ਕਿਲ ਸ਼ਿਲ ਮਾਰੇ ਜੀ ਕੋਨੀ ਮਾਰੇ ਨਾ ਜਨਾਬ ਕਿਲ ਮਾਰੇ ਸੌ ਸੀਲ ਹੈ ਜੀ ਸਾਹਿਬ ਬਗੈਰ ਬੰਦੇ ਤੋਂ ਠੀਕ ਹੈ ਯਾਵਰ 10-8-4-6-6 ਹੈ ਜੀ 6 ਲੋ ਜੀ ਛਿੱਗੀ ਹੈ ਮਾਜ ਨੰਬਰ 3 ਪਹਿਲਣ ਬੱਚਾ ਕੱਟੀ ਅੱਗੇ ਇਹ ਜੇਰ ਵੀ ਕੋਨੀ ਸੁਪਈ ਉਹ ਵੀ ਤੁਸੀਂ ਭਰਾ ਵੇਖਦੇ ਹੋ ਫੇਰ ਠੀਕ ਹੈ ਸੂਈ ਨੂੰ ਟਾਈਮ ਅਜੇ ਘੰਟਾ ਡੇਢ ਪਿਆ ਦਿਨ 2 ਹੋਏ ਨੇ ਉਹ ਕੱਟੀ ਵੀ ਦੱਸਦੀ ਹੈ ਵੀ ਕੱਟੀ ਦਾ ਇਹ ਪੂਰਾ ਜਿਸਮ ਗਿੱਲਾ ਅੱਛਾ ਅਗਲੀ ਗੱਲਬਾਤ ਜਿਹੜੀ ਉਹ ਤੁਸੀਂ ਸੁਣਾਣੀ ਹੈ ਮਾਜ ਦੀ ਭਾਈ ਜੀ ਇਹ ਅੱਜ ਸਾਹਿਬ ਮੋਲੇ ਦਾ ਕਰਦੇ ਨੇ 3.5 ਲੱਖ ਸਵਾ 3 ਇਹ ਫਾਈਨਲ ਜਿਹੜੀ ਹੈ 2,90,000 ਦੀ 2,90,000 ਦੀ ਪਹਿਲਾ ਨੰਬਰ 2,85 ਤੀਜਾ 2,95 ਦੂਜਾ 2,95 ਤੇ ਤੀਜਾ 2,90 ਇਹ ਹੀ ਹੈ ਨਾ ਜੀ ਬਿਲਕੁਲ ਹੋਰ ਕੋਈ ਇਹਦਾ ਦਿਲਾ ਵਾ ਇਹਦੇ ਦਿਲਾ ਵਾ ਕੋਈ ਹੋਰ ਕੋ ਗੱਲ ਹੋਰ ਜਨਾਬ ਠੀਕ ਠਾਕ ਅੱਲਾ ਦਾ ਸ਼ੁਕਰ ਹੈ ਹੋਰ ਫਿਰ ਮਜਾ ਲਿਆਵਾਂ ਤੇ ਉਹ ਜੀ ਮਾਜ ਫਿਰ ਕਦੋਂ ਲਿਆਵੇਂ ਦਾ ਹੁਣ ਜਿਹੜੇ ਵੇਲਾ ਦੀ ਦਾਤ ਦਿੱਤੀ ਜਨਾਬ ਲੈਵਾਂ ਦੇ ਹੁਣ ਲੱਭਣੇ ਤੇ ਹਰਿਆ ਸੀਪਾਂ ਦੇ ਤਾਂ ਹੀ ਠੀਕ ਹੋ ਗਿਆ ਉਹ ਵੀ ਮਾਜਾ ਜੀ ਸਾਹਿਬ ਅਸੀਂ ਨਹੀਂ ਸਰ ਦਿੰਦੇ ਉਹ ਤੱਕੇ ਦੋਰਾ ਵਾਰੀ ਜਿਹੜਾ ਕਰ ਦੇਣਾ ਜਿਹੜਾ ਬੰਦਾ ਡੇਰੇ ਤੇ ਆਇਆ ਹੋਵੇ ਫਿਰ ਉਹਦੀ ਮਰਨੀ ਵੀ ਪੈਂਦੀ ਹੈ ਠੀਕ ਹੈ ਕੀ ਹਾਲ ਸਹੀ ਹੈ ਉਹ ਮਜਾ ਦਾ ਫਿਰ ਕਿਹੜਾ ਬੰਦੇ ਨੂੰ ਪਾਟਾ ਕੋਈ ਨੁਸਖਾ ਹੀ ਦੱਸ ਸਰ ਭਰਾਵਾਂ ਨੂੰ ਸਰਦੀ ਵਾਤੇ ਸਰਦੀ ਹੁਣ ਲੰਘ ਗਈ ਜਨਾਬ ਨਹੀਂ ਕਈਆਂ ਨੂੰ ਵੀ ਲੱਗ ਜਾਂਦੀ ਹੈ ਜਿਹੜੀ ਸਰਦੀ ਲੱਗਦੀ ਡੰਗਰ ਨੂੰ ਬੰਦੇ ਨੂੰ ਇਹ ਜਿਹੜੀ ਸਰਦੀ ਆਉਂਦੀ ਤੇ ਜਾਂਦੀ ਕਿਉਂਕਿ ਬੇਤਿਆਤੀ ਹੁੰਦੀ ਹੈ ਅਸੀਂ ਬੰਦੇ ਨੂੰ ਸਰਦੀ ਵਾਤੇ ਦੀ ਨਾਬ ਕਈ ਭਰਾ ਉਹ ਨਾ ਜਿਹੜੇ ਸਰਗੀ ਜਾਨਾਂ ਨਾਲ ਜੂਈ ਜਾਗ ਆਵੇ ਨਾ ਤੇ ਕੱਢ ਕੇ ਤੇ ਅਈਏ ਕੋਰਾ ਪੇ ਹੁੰਦਾ ਹੈ ਉਹਦੇ ਟੀਕੇ ਛਿੱਕੇ ਵੀ ਠੰਡ ਹੋਏ ਆ ਨੇ ਉਹਦੇ ਮਸਰਾਂ ਦੀ ਦਾਲ ਜਿਹੜੀ ਹੈ ਨਾ ਜੀ ਮਸਰਾਂ ਦੀ ਦਾਲ ਤੇ ਹੋ ਗਈ ਨਾ ਚਲੋ ਬਾਦ ਅਜ਼ਮੀ ਹੋ ਗਈ ਗਰਾਨੀ ਕਰ ਗਈ ਨਹੀਂ ਠੰਡ ਬਾਦੇ ਨਾ ਬੜਾ ਲਾਜ ਹੈ ਅੱਛਾ ਚਲੋ ਠੀਕ ਹੈ ਕਿਰੇ ਗਲਾਸ ਪੀ ਕੇ ਵੇਖਿਓ ਨਹੀਂ ਨਹੀਂ ਸਾਨੂੰ ਜ਼ਰੂਰਤ ਨਹੀਂ ਆ ਖੁਸ਼ਕ ਹੈ ਉਹ ਖੁਸ਼ਕ ਹੁੰਦੀ ਹੈ ਮਸਰਾਂ ਦੀ ਦਾਲ ਜਨਾਬ ਮੱਝਾਂ ਨੂੰ ਦੇ ਲਈਦੀ ਹੈ ਠੰਡ ਬਾਦੇ ਠੀਕ ਹੈ ਸਵਾਲ ਐਸਾ ਕਰਨੇ ਆ ਮਾਏ ਰਾਤ ਸੱਟ ਜਾਏ ਮਾਏ ਰਾਤ ਸੱਟ ਗਈ ਏ ਮਾਏ ਨੇ ਰਾਤ ਵੀ ਸ਼ਾਹ ਕਾਲੀ ਸੱਟੀ ਏ ਲੋਕ ਘਰ ਦੀ ਦਿਹਾੜੇ ਮਾਜ ਇਹ ਤੁਹਾਨੂੰ ਵੀ ਪਤਾ ਹੈ ਮੈਨੂੰ ਵੀ ਪਤਾ ਭਰਾ ਜਿਹੜੇ ਵੀਡੀਓ ਵੇਖਦੇ ਨੇ ਸ਼ੋਕ ਵਾਲੇ ਉਹਨਾਂ ਨੂੰ ਵੀ ਪਤਾ ਮਾਝ ਜਿਹੜੇ ਰਾਤ ਸੱਟਦੀ ਹੈ ਮਾਝ ਇੱਕ ਵਾਰੀ ਕੱਚੀ ਹੋ ਜਾਂਦੀ ਹੈ ਮਾਝ ਜਾ ਕੇ ਰਾਤ ਸੱਟ ਕੇ ਬਾਈ ਇਹ ਤ੍ਰੀਜੇ ਦਿਹਾੜੇ ਚ ਵੜ ਕੇ ਮਾਝ ਦੁੱਧ ਨਾ ਦੇ ਉਹਨੂੰ ਕਹਿ ਦਈਏ ਗੱਲ ਇਤਨੀ ਉਹਦੀ ਸਾਂਭ ਕਰੋ ਜੇ ਸਾਂਭ ਕੀਤਾ ਵੀ ਨਾ ਦੇ ਦੋ ਜਨਾਬ ਬੇਚੈਣੀ ਚਾਹੀਦੀ ਸਾਂਭ ਦੇ ਸਾਰੇ ਭਰਾ ਕਰਦੇ ਨੇ ਜਿਹੜੇ ਇਤਨੀ ਰਕਮ ਦੇ ਕੇ ਜਾਂਦੇ ਨੇ ਸਾਂਭ ਪੂਰੀ ਕਰਦੇ ਨੇ ਬਲ ਗੱਲ ਹੈ ਕਿ ਉਹਨੂੰ ਨੁਸਖਾ ਕਿਹੜਾ ਦਈਏ ਤੁਸੀਂ ਪੁਰਾਣੇ ਲਗੇ ਆਉਂਦੇ ਹੋ ਦਿੰਦੇ ਹੋ ਪੇ ਜਨਾਬ ਨੁਸਖਾ ਜੇ ਮਨ ਮੈਲਾ ਵੀ ਸੱਟ ਜਾਂਦੀ ਹੈ ਪੱਠੇ ਦੇ ਬੰਦੇ ਤੂੰ ਇਹ ਰਾਜ ਪੈ ਲੱਗੇ ਤੂੰ ਲਾਵਾ ਮੈਂ ਨਾ ਸ਼ਾਇਦ ਕਹਿਣ ਦੀ ਲੋੜ ਹੀ ਕੋਈ ਠੀਕ ਹੈ ਕੀ ਹਾਲ ਇਹ ਵੀ ਗੱਲ ਠੀਕ ਹੈ ਜਿਹਨਾਂ ਨੂੰ ਪੱਠਾ ਵੰਡਾ ਨਾ ਲੱਭੇ ਘਿਓ ਬਾਗ ਦੇਖ ਲਈ ਨਹੀਂ ਨਹੀਂ ਘਿਓ ਵੀ ਨਹੀਂ ਦੇਣਾ ਮੈਂ ਆਪਣੇ ਨਾਕਸ ਜੇ ਇਲਮ ਵਾਸਤੇ ਦੱਸਣਾ ਸਾਰੇ ਭਰਾਵਾਂ ਨੂੰ ਸਾਡੇ ਨੂੰ ਪੱਠਾ ਦਾ ਰੂਟੀਨ ਨਾ ਲੱਭੇ ਵੰਡਾ ਲੱਭੇ ਉਹਨਾਂ ਦੇ ਨਾਲ ਦੁੱਧ ਦੇਣੀ ਆ ਕਿਉਂ ਹੁਣ ਮੇਰਾ ਜਿਹੜਾ ਨਾ ਉਹ ਹੁਣ ਤੁਸੀਂ ਪਾਸ ਕਰਿਓ ਜੇ ਕਰ ਛੜੇ ਹੋ ਜੇ ਮੇਰਾ ਜਿਹੜਾ ਨੁਸਖਾ ਹੈ ਨਾ ਮੇਰੇ ਨਾਕਸ ਜੇ ਇਲਮ ਵਾਸਤੇ ਜਿਹੜਾ ਵੀ ਭਰਾ ਦੁੱਧ ਵਧਾਉਣਾ ਚਾਹੇ ਡੰਗਰ ਦਾ ਖੁਰਾਕ ਜਾਣੇ ਵਾਲੀ ਗੱਲ ਸੱਟਣ ਵਾਲੀ ਨਹੀਂ ਖੁਰਾਕ ਪੂਰੀ ਕਰਕੇ ਇੱਕ ਪਾ ਸੋਏ ਅੱਧਾ ਕਿਲੋ ਗੁਲਕੰਦ ਇੱਕ ਦਿਹਾੜੇ ਇੱਕ ਪਾਸ ਹੋਏ ਤੇ ਅੱਧਾ ਕਿਲੋ ਗੁਲਕੰਦ ਦੂਜੇ ਦਿਹਾੜੇ ਦੇ ਕੇ ਫਿਰ ਮੈਨੂੰ ਫੋਨ ਕਰ ਲਈਏ ਇਨਸ਼ਾਅੱਲਾ ਜੇ ਮਾਝ ਦੀ ਖੁਰਾਕ ਪੂਰੀ ਹੋਈ ਹੋਈ ਪੇਟ ਭਰਨ ਵਾਲੀ ਦੁੱਧ ਲੈਣ ਵਾਲੀ ਇਹ ਦੇਣੀ ਹੈ ਇਨਸ਼ਾਅੱਲਾ ਯਾਦ ਕਰਨ ਦੇ ਭਰਾ ਜੇ ਨੁਸਖਾ ਸਹੀ ਹੋਇਆ ਤੇ ਤੁਸੀਂ ਵੀ ਤਹਿਕੀਕ ਕਰ ਛੱਡੋ ਭਰਾ ਵੀ ਸੁਣਦੇ ਨੇ ਪੇ ਇਨਸ਼ਾਅੱਲਾ ਅਸੀਂ ਜਨਾਬ ਦੁੱਧ ਵਾਸਤੇ ਤਾਂ ਅਸੀਂ ਨੁਸਖਾ ਦਿੰਦੇ ਹੀ ਕੋਈ ਇੱਥੇ ਤੇ ਦਿੰਦੇ ਹਾਂ ਮਾਝ ਨੂੰ ਠੰਡ ਛੰਡ ਨਾ ਲੱਗੇ ਜਿਸਮ ਦਾ ਖੁੱਲੇ ਸਾਡੇ ਕੋਲ ਵਿਝਾੜੀ ਰਹਿਣੀ ਹੁੰਦੀ ਹੈ ਦੋ ਵਪਾਰੀਆਂ ਕੋਲ ਠੀਕ ਹੈ ਦੋ ਤੇ 10-15 ਦਿਨਾਂ ਬਾਅਦ ਜਾ ਕੇ ਬਣਦਾ ਮਜਾ ਕੋ ਪਤਾ ਲੱਗਦਾ ਇੱਕ ਜਾਂ ਬਾਈਆਂ ਦਿਨਾਂ ਬਾਅਦ ਜਾ ਲੋ ਜੀ ਅੱਲਾ ਖੈਰ ਕਰੇ ਇਨਸ਼ਾਅੱਲਾ ਅਗਲੀ ਵੀਡੀਓ ਦੇ ਨਾਲ ਫਿਰ ਮੁਲਾਕਾਤ ਕਰਨੀ ਆ
अल्लाह सोने दे वाले रब रखा पाकिस्तान जिंदाबाद।